चुका जी ज्यादा का की हाल चाल है। तो हम आप पहुंच गए जी एरोटाउन। एरोटाउन बहुत ही छोटा जा पहाड़ियों के बीच वसया हुआ एक टाउन है। ये टाउन जी बहुत ही अलग जी तो डिफरेंट जी स्टोरी है, तो ये भी एक हिस्ट्री के नाल भी रिलेट करता है। तो हम आप एरोटाउन भी घुमावेंगे, तो नाल नाल तुम दिखावेंगे व्यू, तो नाल तुम दसेंगे इतों की हिस्ट्री कि इतों की हिस्ट्री किदा दी है। तो की हिस्ट्री बहुत ही यूनीक है। तो तुम वीडियो के नाल बने रहो, नाल ही लाइक शेयर कमेंट करना ना भूलो, तो चैनल सबसक्राइब जरूर कर दो जिन्होंने नहीं किया हुआ है। तो चलो जी फिर तुम दिखाने एरोटाउन। हिस्ट्री की सी ते की काम करते सी। देख रहे इस वॉशरूम यूज करते थोड़ा चंदा ही बोल रहे थे, मैं थोड़ा म्यूट करके मैंने, क्योंकि नहीं तो फिर वीडियो में चंगी तरह समझ भी नहीं आती। जो इदा आप प्लेसिस देखते हैं तो उन्होंने हिस्ट्री जाननी भी जरूरी होंगी है, तो इस करके मैं ये वॉइस ओवर कर रही हूँ ताकि सारी चीज चंगी तरह समझ आए। जिहड़ा तुसी इह अगे घर देख रहे हो इह वैसे असी हुण तक जिन्निया भी देखिया स्टार्टिंग सानू सिर्फ इही घर जिहड़ा लग्गिया सी जिहड़ा कि वड्डा सी। तां हुण दो दिखाउणे आ बहुत ही सिंपल ते सोबर सी इह भी घर। इन्हां ने अपने रहण लई अपनी छत खुद बनाई सी, गोरियां ने इन्हां नूं कुछ भी उत्थे बना के नहीं दित्ता सीगा, उह खुद अपना आप उत्थे रहिंदे सी। देखो किस तरह उन्हां ने अंदर इदां चुल्हे वगैरा बनाए हुए सी जां अपने समान रखने थोड़े थोड़े जिहे रखने वगैरा इदां सेल्फ वगैरा बनाइया हुई सी। खुद उन्होंने अपने आप बनाई हुई काम करते हैं, उन्होंने उसे कोई भी रहने की जगह नहीं दी गई थी। तो एरोटाउन जी सब तो छोटी छोटी जगह जगह तुम बहुत ही एक इन ज्यादा छोटिया ही हिटा सगिया जिसे सिर्फ एक बंदा मसा बहुत मुश्किल सौदा सी, लाइक जेल तो भी दुपर जोड़ी जिंदगी से इन्होंने हटा के उन्होंने बतीत करने दिखती जाती सी। पूरा दिन अपना काम करते लाइक पहाड़ों के काम करते। तो मैं तुम्हें इतने ये भी दस देना कि पहाड़ों के काम की करते थे। इन्हों चाइनीज में इतने माइनिंग करने लैके आया गया सी लाइक पहाड़ों के सोना कढ़ने लई, क्योंकि ये भी एक होंगे साइंटिफिक जोड़ा एक रीजन आ कि पहाड़ों के बहुत ज़्यादा सोना होंगे है। तो उन्होंने कढ़न लई चाइनीज लेबर लैके आए लिया गई सी न्यूजीलैंड। तो उन्होंने इस टाउन के सब तो पहला रखा जाता है, और भी जो चाइनीज इतने आते हैं तो वह अपने बच्चों को जरूर दिखा के लैके जाते हैं कि उन्होंने जो पुरख है वो इतने आए थे, उन्होंने इतने काम किया। जिहड़ा मैं तुहानू हुण आ पोस्टर दिखाउण लगी हाँ बोर्ड लिखाउण लगी हाँ, इहदे विच दिखाया गया है कि वह फार्मिंग भी करते सी इत्थे, क्योंकि उन्होंने उत्थे रहण लई खाण पीण लई कुछ इदां तां हुंदा नहीं सी। तां अपनी फार्मिंग अपना खुद सारा कुछ बीज के उन्होंने उगा के खाते सी, क्योंकि होर उन्हां लई गुजारा करन लई कुछ भी नहीं सीगा, उन्होंने जस्ट लेबर ही करवाई जाती सी। ये इस तरह की एक हिस्ट्री है जी ये जुड़ी हुई है। जगह जगह हर जगह पर उन्होंने इस तरह के बोर्ड लगे हुए हैं, उन्होंने हिस्ट्री में रिलेट करते जेडे कि जो उन्होंने इतने काम किया जो करते उन्होंने दर्शा। एक वो हट
ਜਿਹੜੀ ਕਿ ਮੈਨੂੰ ਬਹੁਤ ਹੀ ਜ਼ਿਆਦਾ ਇੱਦਾਂ ਲੱਗੀ ਜਿੱਦਾਂ ਝੁੱਗਾਂ ਝੋਪੜੀਆਂ ਦੇ ਵਿੱਚ ਲੋਕ ਰਹਿੰਦੇ ਨੇ ਤਾਂ ਉਹ ਵਿਚਾਰੇ ਉੱਥੇ ਕਿੱਦਾਂ ਰਹਿ ਕੇ ਸਰਵਾਈਵ ਕਰਦੇ ਸੀ ਹਨਾ, ਤਾਂ ਉਹਨਾਂ ਲਈ ਇਹ ਚੀਜ਼ ਬਣੀ ਹੋਈ ਸੀ। ਪਰ ਇਹ ਆਏ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਆ, ਲਾਈਕ ਇੰਨਾ ਸ਼ਾਂਤ ਤੇ ਬਹੁਤ ਹੀ ਜ਼ਿਆਦਾ, ਮਤਲਬ ਕਹਿ ਦਿਓ ਕਿ ਮਤਲਬ ਪਹਾੜਾਂ ਦੇ ਵਿੱਚ ਕਿਰਿਆ ਹੋਇਆ ਹੈ, ਬਹੁਤ ਹੀ ਛੋਟਾ ਜਿਹਾ ਆ। ਤੇ ਤੁਸੀਂ ਦੇਖੋ ਕਿ ਪੱਥਰਾਂ ਦੇ ਨਾਲ ਉਹਨਾਂ ਨੇ ਕਿਸ ਤਰ੍ਹਾਂ ਉਹਨੂੰ ਬਣਾਇਆ ਸੀ, ਤੇ ਉਹ ਵਿਚਾਰੇ ਕਿਸ ਤਰ੍ਹਾਂ ਦੇ ਵਿੱਚ ਰਹਿੰਦੇ ਸੀ, ਉੱਥੇ ਰੋਟੀ ਬਣਾਉਂਦੇ ਸੀ, ਖਾਂਦੇ ਪੀਂਦੇ ਸੀ, ਨਹਾਉਂਦੇ ਸੀ ਹਨਾ। ਤੇ ਬਹੁਤ ਹੀ ਛੋਟੀ ਜਿਹੀ ਜਗ੍ਹਾ ਹੈ ਜਿਹਦੇ ਵਿੱਚ ਮਸਲੀ 4 ਜਣੇ ਬੈਠ ਸਕਦੇ ਆ ਆਰਾਮ ਨਾਲ। ਆਰਾਮ ਨਾਲ ਤਾਂ ਬੈਠਣਾ ਉਹਨਾਂ ਬਹੁਤ ਜ਼ਿਆਦਾ ਹੀ ਕਹਿਤਾ, ਤੇ ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਉੱਥੇ ਸਿਰਫ ਇਸ ਤਰ੍ਹਾਂ ਦੀ ਨਹੀਂ, ਇੱਕ ਇੱਕ ਪਰਸਨ ਨੇ ਵੀ ਆਪਣੀ ਇੱਕ ਇੱਕ ਹੱਟ ਬਣਾਈ ਹੋਈ ਹੈ। ਤੇ ਇਹ ਦੇਖਣ ਲਈ ਮਤਲਬ ਬੜੀ ਯੂਨੀਕ ਜਿਹੀ ਲੱਗਦੀ ਹੈ ਦੇਖਣ ਨੂੰ। ਤੁਸੀਂ ਸਾਰੀ ਵੀਡੀਓ ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਹਰ ਇੱਕ ਜਿਹੜੀ ਹੱਟ ਆ ਉਹ ਅਲੱਗ ਅਲੱਗ ਡਿਜ਼ਾਈਨ ਨਾਲ ਬਣਾਈ ਗਈ ਸੀ, ਆਪਣੇ ਹੱਥੀਂ ਬਣਾਈ ਹੋਈ ਸੀ। ਕੋਈ ਉਹਦੇ ਲਈ ਕਾਰੀਗਰ ਜਾਂ ਮਿਸਤਰੀ ਨਹੀਂ ਸੀ ਲੱਗੇ, ਜੋ ਲੋਕ ਲੇਬਰ ਕਰਦੇ ਸੀ ਵਿਚਾਰੇ ਜੋ ਕੰਮ ਕਰਦੇ ਸੀ ਉੱਥੇ, ਉਹਨਾਂ ਨੇ ਆਪਣੀ ਘਰ ਬਣਾਈ ਹੋਈ ਸੀ। ਅਤੇ ਇਹਨਾਂ ਨੂੰ ਚਾਈਨੀਜ਼ ਗਾਰਡਨ ਨਾਮ ਵੀ ਦਿੱਤਾ ਹੋਇਆ ਕਿ ਜਿੱਥੇ ਉਹ ਆਪਣੀ ਫਾਰਮਿੰਗ ਕਰਦੇ ਸੀ, ਆਪਣੀ ਗਾਰਡਨ ਵਗੈਰਾ ਬਣਾਇਆ ਹੋਇਆ ਸੀ ਇਹਨਾਂ ਨੇ ਉਹ ਵੀ ਜਗ੍ਹਾ। ਤੁਸੀਂ ਆਹ ਦੇਖੋ, ਇਹਨਾਂ ਨੇ ਉੱਪਰ ਪੱਥਰ ਦੇ ਉੱਪਰ ਪੱਥਰ ਇੱਦਾਂ ਲਗਾ ਲਗਾ ਕੇ ਛੋਟੀ ਜਿਹੀ ਹੱਟ ਬਣਾਈ ਆ। ਇਹਦੇ ਅੰਦਰ ਦੇਖੋ ਬਹੁਤ ਹੀ ਥੋੜ੍ਹੀ ਜਗ੍ਹਾ ਆ, ਉੱਥੇ ਇੱਕ ਸਾਈਡ 'ਤੇ ਜਿੱਦਾਂ ਚੁੱਲ੍ਹੇ ਵਗੈਰਾ ਬਾਲਣ ਲਈ ਜਗ੍ਹਾ ਰੱਖੀ ਹੋਈ ਆ, ਅਤੇ ਇੱਕ ਸਾਈਡ ਉਹਨਾਂ ਨੇ ਆਪਣੀ ਇੱਧਰ ਸੌਣ ਲਈ ਰੱਖੀ ਹੋਈ ਆ। ਛੋਟਾ ਜਿਹਾ ਐਰੋਕਾਮ ਦੇ ਵਿੱਚ ਜਦੋਂ ਆਪਾਂ ਵਿੱਚ ਉੱਥੇ ਘੁੰਮਦੇ ਹਾਂ, ਜਿੱਥੇ ਉਹ ਹੱਟ ਵਗੈਰਾ ਬਣੀਆਂ ਹੋਈਆਂ ਨੇ ਹਿਸਟੋਰੀਕਲ ਟਾਈਪ, ਤਾਂ ਉਹਦੇ ਵਿੱਚ ਇੱਦਾਂ ਦੇ ਪਾਣੀ ਵਿੱਚ ਲੰਘਦਾ ਆ। ਮਿਊਜ਼ੀਅਮ ਦੇ ਕਿਸੇ ਵੀ ਤੁਸੀਂ ਇੱਦਾਂ ਜੰਗਲ ਜਾਂ ਕੋਈ ਇੱਦਾਂ ਮਿਊਜ਼ੀਅਮ ਵਗੈਰਾ ਜਾਂ ਜੋ ਵੀ ਇੱਦਾਂ ਬਣਾਇਆ ਹੁੰਦਾ ਗਾਰਡਨ, ਤਾਂ ਉਹਦੇ ਵਿੱਚ ਇੱਦਾਂ ਪਾਣੀ ਜ਼ਰੂਰ ਜਾਂਦਾ। ਕਿਉਂ? ਕਿਉਂਕਿ ਜਿਹੜੇ ਉੱਥੇ ਜਾਨਵਰ ਰਹਿੰਦੇ ਨੇ ਜਾਂ ਪੰਛੀ ਰਹਿੰਦੇ ਨੇ, ਉਹਨਾਂ ਨੂੰ ਸਰਵਾਈਵ ਕਰਨ ਲਈ ਪਾਣੀ ਵਗੈਰਾ ਸਭ ਦਾ ਇੰਤਜ਼ਾਮ ਕੀਤਾ ਹੁੰਦਾ ਆ ਕਿ ਉਹ ਕਿਤੇ ਵੀ ਹੋਣ ਜਾਂ ਕਿਤੇ ਵੀ ਇੱਦਾਂ ਮਤਲਬ ਬੂਟਿਆਂ ਨੂੰ ਪਾਣੀ ਹਮੇਸ਼ਾ ਲੱਗਦਾ ਰਹੇ। ਤਾਂ ਇਹਦਾ ਬਹੁਤ ਹੀ ਧਿਆਨ ਰੱਖਿਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜਿਹੜੇ ਛੋਟੇ ਛੋਟੇ ਇੱਦਾਂ ਮਤਲਬ ਕੁਛ ਲਪੇਟ ਕੇ ਲਗਾਏ ਗਏ ਇਹ ਪੌਦੇ ਨੇ। ਜਦੋਂ ਉੱਥੇ ਨਿਊਜ਼ੀਲੈਂਡ ਦੇ ਵਿੱਚ ਇੱਕ ਰੁੱਖ ਕੱਟੋਗੇ ਤਾਂ ਤੁਹਾਨੂੰ ਉੱਥੇ 4 ਲਾਉਣੇ ਪੈਂਦੇ ਨੇ। ਤਾਂ ਇੱਦਾਂ ਜੇ ਉਹਨਾਂ ਨੇ ਰਸਤੇ ਬਣਾਉਣ ਲਈ ਉੱਥੋਂ ਕੁਛ ਕੱਟਿਆ ਜਾਂ ਉਹਨੂੰ ਖਾਲੀ ਕੀਤਾ, ਤਾਂ ਉੱਥੇ ਉਹਨਾਂ ਨੇ ਅਲੱਗ ਅਲੱਗ ਬੂਟੇ ਇੱਦਾਂ ਲਗਾਏ ਹੋਏ ਨੇ। ਇਹ ਵੀ ਇੱਕ ਨਿਊਜ਼ੀਲੈਂਡ ਦੀ ਬਹੁਤ ਹੀ ਪਲੱਸ ਪੁਆਇੰਟ ਆ ਕਿ ਉਹ ਨੇਚਰ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦਾ ਆ। ਤੁਸੀਂ ਦੇਖ ਸਕਦੇ ਹੋ ਮੇਰੇ ਆਸ ਪਾਸ ਜਿੰਨਾ ਵੀ ਰਸਤਾ ਹੈ ਉੱਥੇ ਸਾਰੇ ਕਿਤੇ ਬੂਟੇ ਲੱਗੇ ਹੋਏ ਨੇ। ਸਾਰੇ ਐਰੋਟਾਮ ਦੀ ਸੈਰ, ਤੇ ਹੁਣ ਆਪਾਂ ਕਰਦੇ ਹਾਂ ਐਰੋਟਾਮ ਦੀ ਸੈਰ। ਇਹ ਐਰੋਟਾਮ ਦੀ ਛੋਟੀ ਜਿਹੀ ਮਾਰਕੀਟ ਜਿੱਥੋਂ ਆਪਾਂ ਚੱਲਦੇ ਹਾਂ, ਤਾਂ ਬਸ ਥੋੜ੍ਹੀ ਜਿਹੀ ਡਰਾਈਵ ਕਰਕੇ ਜਿਹੜਾ ਮਾਰਕੀਟ ਆ ਉਹ ਖਤਮ ਹੋ ਜਾਂਦਾ। ਤੁਸੀਂ ਆਸ ਪਾਸ ਦੇਖੋ, ਸਾਰਾ ਜਿਹੜਾ ਮਾਰਕੀਟ ਆ ਉਹ ਹਿਲ ਸਟੇਸ਼ਨ ਦੇ ਵਿੱਚ ਘਿਰਿਆ ਹੋਇਆ ਆ। ਇੱਥੇ ਬਹੁਤ ਹੀ ਜ਼ਿਆਦਾ ਸੋਹਣੀਆਂ ਸੋਹਣੀਆਂ ਸ਼ੋਪਸ ਜਿੱਦਾਂ ਬਹੁਤ ਹੀ ਪੁਰਾਣੇ ਡਿਜ਼ਾਈਨ ਦੀਆਂ ਬਣੀਆਂ ਹੁੰਦੀਆਂ ਨੇ। ਇੱਥੇ ਤੁਹਾਨੂੰ ਅਸੀਂ ਗੋਲਡ ਸ਼ੋਪ ਵੀ ਦਿਖਾਵਾਂਗੇ, ਜਿੱਥੇ ਮਤਲਬ ਗੋਲਡ ਜਿਹੜੇ ਮਾਈਨਿੰਗ ਜਿਹੜੇ ਹੁਣ ਵੀ ਲੋਕਾਂ ਨੂੰ ਅਲਾਓ ਆ ਇੱਥੇ ਮਾਈਨਿੰਗ
ਮਾਈਨਿੰਗ ਕਰਨੀ, ਉੱਥੇ ਤੁਸੀਂ ਕੋਈ ਵੀ ਜਿਹੜੇ ਸੰਦ ਵਗੈਰਾ ਹੁੰਦੇ ਨੇ ਮਾਈਨਿੰਗ ਕਰਨ ਲਈ ਉਹ ਹਾਇਰ ਕਰ ਸਕਦੇ ਹੋ, ਤੇ ਉਹਨਾਂ ਨੂੰ ਹਾਇਰ ਕਰਕੇ ਤੁਸੀਂ ਉਹਨਾਂ ਦੀਆਂ ਪਹਾੜੀਆਂ ਦੇ ਵਿੱਚ ਜਾ ਕੇ ਮਾਈਨਿੰਗ ਕਰ ਸਕਦੇ ਹੋ, ਸੋਨਾ ਲੱਭ ਸਕਦੇ ਹੋ, ਤੇ ਉੱਥੇ ਹੀ ਮਾਰਕੀਟ ਬਣੀ ਹੋਈ ਹੈ, ਉੱਥੇ ਹੀ ਆ ਕੇ ਤੁਸੀਂ ਉਹਨੂੰ ਵੇਚ ਵੀ ਸਕਦੇ ਹੋ ਤੇ ਅੱਛੀ ਖਾਸੀ ਤੁਸੀਂ ਕਮਾਈ ਵੀ ਕਰ ਸਕਦੇ ਹੋ। ਜੇ ਕਿਸੇ ਨੂੰ ਸ਼ੌਕ ਹੁੰਦਾ ਹੈ ਐਡਵੈਂਚਰ ਕਰਨ ਦਾ, ਪਹਾੜਾਂ ਤੇ ਜਾਣ ਦਾ, ਉਹ ਜ਼ਰੂਰ ਆਪਣਾ ਮਤਲਬ ਲੱਕ ਜਮਾਉਂਦੇ ਨੇ ਕਿ ਹਾਂਜੀ ਇਹਨਾਂ ਪਹਾੜਾਂ ਦੇ ਵਿੱਚ ਬਹੁਤ ਸੋਹਣਾ ਆ ਤੇ ਆਪਾਂ ਵੀ ਜਾ ਕੇ ਲੱਭ ਸਕਦੇ ਹਾਂ। ਛੋਟਾ ਜਿਹਾ ਟਾਊਨ ਇੱਦਾਂ, ਛੋਟੇ ਛੋਟੇ ਰੈਸਟੋਰੈਂਟ ਤੇ ਛੋਟੇ ਛੋਟੇ ਘਰ ਇੱਥੇ ਬਣੇ ਹੋਏ ਨੇ, ਕਿਉਂਕਿ ਇੱਥੇ ਸਰਵਾਈਵ ਕਰਨਾ ਬਹੁਤ ਹੀ ਮੁਸ਼ਕਿਲ ਆ। ਇਹ ਬਹੁਤ ਛੋਟਾ ਟਾਊਨ ਹੋਣ ਕਰਕੇ ਇੱਥੇ ਹਰ ਚੀਜ਼ ਦਾ ਮਤਲਬ ਆਉਣਾ ਕਰਨਾ ਬਹੁਤ ਐਕਸਪੈਂਸਿਵ ਹੁੰਦਾ, ਬਹੁਤ ਜ਼ਿਆਦਾ ਖਰਚੇ ਪੈ ਜਾਂਦੇ ਆ, ਤਾਂ ਇਸ ਕਰਕੇ ਜਿਹੜੇ ਘਰਾਂ ਦੇ ਰੇਟ ਨੇ ਉਹ ਵੀ ਬਹੁਤ ਜ਼ਿਆਦਾ ਹਾਈ ਨੇ, ਕਿਉਂਕਿ ਉਹ ਵੀ ਹਿੱਲ ਸਟੇਸ਼ਨ ਦੇ ਉੱਪਰ ਬਣੇ ਹੋਏ ਨੇ, ਜਿੰਨੇ ਵੀ ਹਿੱਲਸ ਨੇ ਉਹਨਾਂ ਦੇ ਉੱਪਰ ਘਰ ਬਣੇ ਹੋਏ ਨੇ, ਤੇ ਗਾਰਡ ਏਰੀਏ ਤੇ ਵੀ ਬਹੁਤ ਘੱਟ ਘਰ ਤੁਹਾਨੂੰ ਦੇਖਣ ਨੂੰ ਮਿਲਣਗੇ, ਇਸ ਕਰਕੇ ਬਹੁਤ ਐਕਸਪੈਂਸਿਵ ਆ। ਆਪਾਂ ਆਏ ਜੇ ਇੱਥੇ ਇੱਕ ਛੋਟੇ ਜਿਹੇ ਰੈਸਟੋਰੈਂਟ ਤੇ, ਕਿਉਂਕਿ ਮੈਂ ਕੁਛ ਲੱਭ ਰਹੀ ਸੀ ਇੰਡੀਅਨ ਖਾਣ ਲਈ, ਪਰ ਇੱਥੇ ਕਿਤੇ ਵੀ ਕੁਛ ਵੀ ਇੰਡੀਅਨ ਹੈ ਹੀ ਨਹੀਂ ਸੀਗਾ, ਪਰ ਇੱਕ ਇਹ ਆਸਣ ਸੀ ਜਿੱਥੇ ਇੰਡੀਅਨ ਕੁਛ ਮਿਲਿਆ ਤਾਂ ਆਪਾਂ ਇਹ ਲਿਆ ਜੀ। ਚਾਹੇ ਬੜੀ ਵੀ ਟੇਸਟੀ ਲੱਗ ਰਹੀ ਹੈ ਵੈਸੇ ਦੇਖਣ ਨੂੰ, ਤਾਂ ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਸੀ, ਬਹੁਤ ਜ਼ਿਆਦਾ ਜੰਮੀ ਜੀ। ਇਹ ਜਿਹੜਾ ਆ ਕੁਛ ਮੈਨੂੰ ਡਿਸ਼ ਦਾ ਨਾਮ ਨਹੀਂ ਬਟ ਸੀਗਾ, ਬਹੁਤ ਹੀ ਜ਼ਿਆਦਾ ਜੰਮੀ, ਬਹੁਤ ਹੀ ਜ਼ਿਆਦਾ ਟੇਸਟੀ ਸੀ, ਤਾਂ ਆਪਾਂ ਇੰਜੋਏ ਕੀਤਾ ਖਾਧਾ, ਅਤੇ ਤੁਸੀਂ ਅੰਦਰੋਂ ਦੇਖ ਲਓ ਕਿ ਰੈਸਟੋਰੈਂਟ ਕਿੱਦਾਂ ਦਾ ਆ। ਬਾਹਰ ਇਹ ਬਿਲਕੁਲ ਹੀ ਮਤਲਬ ਬਿਊਟੀ ਅਤੇ ਨੇਚਰ ਨੂੰ ਪ੍ਰਮੋਟ ਕਰਨ ਵਾਸਤੇ ਇਹਨਾਂ ਨੇ ਬਾਹਰ ਟੇਬਲ ਰੱਖੇ ਹੁੰਦੇ ਨੇ, ਅਤੇ ਸਾਰੇ ਪਾਸੇ ਗਾਰਡਨ ਵਗੈਰਾ ਹੁੰਦਾ, ਤਾਂ ਉੱਥੇ ਤੁਸੀਂ ਬੈਠ ਕੇ ਆਰਾਮ ਨਾਲ ਕੋਈ ਵੀ ਆਪਣੀ ਕੌਫੀ ਚਾਹ ਦਾ ਆਨੰਦ ਮਾਣ ਸਕਦੇ ਹੋ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਆਪਣੀ ਫਿਰ ਤੋਂ ਸਫ਼ਰ 'ਤੇ, ਟ੍ਰਿਪ 'ਤੇ, ਅਤੇ ਜਾਂਦੇ ਜਾਂਦੇ ਸਾਡੇ ਵੀਡੀਓ ਨਾਲ ਜ਼ਰੂਰ ਬਣੇ ਰਹੋ, ਕਿਉਂਕਿ ਆਉਣ ਵਾਲੀ ਜਿਹੜੀ ਜਿਹੜਾ ਰਸਤਾ ਹੈ, ਜੋ ਡਰਾਈਵ ਹੈ ਉਹ ਬਹੁਤ ਹੀ ਜ਼ਿਆਦਾ ਸੋਹਣਾ ਆ, ਕਿਉਂਕਿ ਕ੍ਰਾਈਸਟ ਨੂੰ ਜਾਂਦੇ ਹੋਏ ਕਈ ਸਾਂ ਤੋਂ ਜਦੋਂ ਆਪਾਂ ਜਾਂਦੇ ਹਾਂ ਐਰੋਟਾਊਨ ਤੋਂ ਬਾਹਰ ਨਿਕਲਦੇ ਹਾਂ, ਤਾਂ ਉਦੋਂ ਜਿਹੜੀ ਬਿਊਟੀ ਆ ਉਹ ਬਹੁਤ ਹੀ ਜ਼ਿਆਦਾ ਨਿਊਜ਼ੀਲੈਂਡ ਦੀ ਸਟਾਰਟ ਹੋ ਜਾਂਦੀ ਆ। ਰਸਤੇ 'ਚ ਤੁਹਾਨੂੰ ਕਰਾਵਾਂਗੇ ਆਪਾਂ ਸਮੁੰਦਰ ਦੀ ਸੈਰ, ਅਤੇ ਨਾਲੇ ਆਪਾਂ ਸਮੁੰਦਰ ਦੇ ਕਿਨਾਰੇ 'ਤੇ ਬੈਠ ਕੇ ਕਰਾਂਗੇ ਫੰਕਸ਼ਨ। ਬਹੁਤ ਘੰਟਿਆਂ ਦਾ, ਤਾਂ ਚਲੋ ਜੀ ਥੋੜ੍ਹਾ ਜਿਹਾ ਆਰਾਮ ਕਰ ਲੈਂਦੇ ਹਾਂ ਖੜ ਕੇ। ਅਤੇ ਇੱਥੇ ਆਪਾਂ ਨੂੰ ਮਿਲੀ ਸੀ ਆ ਬਹੁਤ ਹੀ ਸੋਹਣੀ ਜਿਹੀ ਜਗ੍ਹਾ, ਜਿੱਥੇ ਆਪਾਂ ਇਸ ਤਰ੍ਹਾਂ ਤਾਂ ਕਿ ਤਿਲਕਣ ਨਾ ਪਵੇ, ਤਾਂ ਇਹਨਾਂ ਨੇ ਜਾਲੀ ਜੀ ਵਿਛਾਈ ਹੋਈ ਆ, ਤਾਂ ਇੱਦਾਂ ਮਤਲਬ ਇੱਕ ਇੱਦਾਂ ਪਾਣੀ ਵਗ ਰਿਹਾ ਆ ਹਨਾ, ਅਤੇ ਪਹਾੜਾਂ ਦੇ ਵਿੱਚ ਦੀ, ਅਤੇ ਬੜਾ ਸੋਹਣਾ ਲੱਗ ਰਿਹਾ ਹੈ ਵੀ ਸਮੁੰਦਰ ਦੇ ਪਾਣੀ ਵਰਗਾ ਹੀ ਪਾਣੀ ਲੱਗ ਰਿਹਾ ਹਨਾ। ਤਾਂ ਇੱਥੇ ਆਪਾਂ ਖੜੇ ਸੀ ਥੋੜ੍ਹੇ ਟਾਈਮ ਲਈ ਬਿਊਟੀ ਦਾ ਆਨੰਦ ਮਾਣਨ ਲਈ, ਅਤੇ ਤੁਸੀਂ ਵੀ ਮਾਣੋ ਨਾ ਨਾਲ।
बार इस नजारे देख के बंदे दिया अखा दंग ही रह जांदियां ने, क्योंकि तुसी देखो समुद्र का कितने भी कोई तला नहीं हुंदा, दूर दूर तक दिखने वाले पहाड़ बदलों नाल घिरे हुए जिहड़े कि देखने मतलब इतना ही लगता कि समा इतना ही फैल जाए तो इतने रुक के एक ही बस देखे ही चलो, क्योंकि तुम मैं पहला भी कहा कि व्यू च जो जो तुम देखोगे तुम हर जगह से अलग ही व्यू देखने मिलेगा। चलो जो आप फिर तो इतने रुके थोड़ा टाइम आराम करने लिए तो थोड़ा जा फोटोशूट करने की मैमरी क्रिएट करने लिए ये वाली जगह मैंने कभी नहीं भूलती बिकॉज ये बहुत ही ज़्यादा सोहनी है ये तो देखने में लगता ही नहीं कि कितने समुद्र का शुरुआत है तो कितने समुद्र का अंत है। पानी इन्ना ज़्यादा साफ तो ठंडा ठंडा समर से समुद्र भी इन्ना ज़्यादा ठंड लग रही थी, उत्थे खड़े होकर सी कोट पाए हुए थे, बहुत ही ज़्यादा सोहना भी लग रहा है, मज़ा भी आ रहा है क्योंकि कला सिर्फ समुद्र का पानी ही सी जो सुन रहा है उत्थे, और किसी चीज़ की भी आवाज़ नहीं आ रही थी दूर दूर तक। चलो जी फिर चलिए अपने फिर तो सफर से आंदे आते समय इन्नी ज़्यादा धुंध पैन लग गई थी। हाँ जी समर के भी जो टैंपरेचर डाउन रहता तो उत्थे बहुत ही ज़्यादा डाउन धुंध पैन लग जाती है, तो उसके लिए असं टाइम से अपने घर पहुँचे हुए हैं। चलो जी मिलते हैं नेक्स्ट एक भी होर वीडियो लैके, तब तक लिए सारा का बहुत बहुत थैंक यू, लाइक शेयर कमेंट करना ना भूलो, तो वीडियो में इदा ही प्यार देंगे रहो, तो सपोर्ट की बहुत ज़्यादा जरूरत है, थैंक यू सो मच जी, शेयर जरूर कर दिया करो, देख के तुम वीडियो उत्ते ही ना बंद कराया करो, थैंक यू।